ਤੁਸੀਂ ਦੇਖ ਰਹੇ ਹੋ ਸਾਂਝਾ ਪੰਜਾਬ ਟੀਵੀ ਤੇ ਦੇਖਦੇ ਰਹੋ ਸਾਂਝਾ ਪੰਜਾਬ ਟੀਵੀ ਅੰਮ੍ਰਿਤਸਰ ਤੋਂ ਤੇ ਛੋਟੀ ਵੱਡੀਆਂ ਖਬਰਾਂ ਦੇਣ ਵਾਸਤੇ ਸਾਂਝਾ ਪੰਜਾਬ। ਪਿੰਡ ਵਾਲਿਆਂ ਨੇ ਬਾਈਕਾਟ ਵੀ ਕੀਤਾ, ਕਿੱਥੇ ਤੱਕ ਜਾਂਚ ਪੁੱਜੀ? ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਗੱਲ ਅਸੀਂ ਸਾਰੇ ਪੂਲ ਪ੍ਰੋਸੈਸ 'ਚ ਬਿਜ਼ੀ ਸੀਗੇ, ਮੁੰਡੇ ਦੀ ਜਾਨ ਗਈ ਹੈ, ਅਸੀਂ ਪਰਚਾ ਦਰਜ ਕਰ ਲਿਆ, ਤਫਤੀਸ਼ ਅਸੀਂ ਸ਼ੁਰੂ ਕਰਤੀ ਹੈ, ਰੈਸਟ ਅਸ਼ੋਰਡ ਕੇਸ ਟ੍ਰੇਸ ਹੋਏਗਾ, ਜਿਹੜੇ ਦੋਸ਼ੀ ਨੇ ਫੜੇ ਜਾਣਗੇ ਔਰ ਜੋ ਉਹਨਾਂ ਨੂੰ ਯੋਗ ਸਜ਼ਾ ਹੈਗੀ ਆ ਉਹ ਅਸੀਂ ਦਿਆਂਗੇ। ਕਤਲ ਦੇ ਪਿੱਛੇ ਕੀ ਕਾਰਨ ਸਾਹਮਣੇ ਆਇਆ? ਕੋਈ ਪੁਰਾਣੀ? ਹਜੇ ਅਸੀਂ ਤਫਤੀਸ਼ ਸ਼ੁਰੂ ਕੀਤੀ ਹੈ, ਹਜੇ ਤੁਹਾਨੂੰ ਕਰਕੇ ਜਦੋਂ ਅਸੀਂ ਬੰਦੇ ਫੜਾਂਗੇ ਸਾਰਾ ਕੁਛ ਸਾਡੇ ਕੋਲ ਆਵਾਂਗੇ। ਦੇਖੋ ਕਈ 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 ਗੱਲਾਂ ਨੇ, ਕਈ ਕੁਛ ਚੱਲ ਰਿਹਾ, ਲੇਕਿਨ ਰੈਸਟ ਅਸ਼ੋਰਡ ਹਜੇ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ ਜਦ ਤੱਕ ਅਸੀਂ ਤਫਤੀਸ਼ ਆਪਣੀ ਨਾ ਕਰ ਲਈਏ, ਅਸੀਂ ਬੰਦੇ ਨਾ ਫੜ ਲਈਏ, ਅਸੀਂ ਕਿਸੇ ਨਤੀਜੇ 'ਤੇ ਨਾ ਪਹੁੰਚੀਏ। ਅਸੀਂ ਪਹੁੰਚਾਂਗੇ ਪਿੰਡ ਵਿੱਚ, ਪਹੁੰਚੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਆਪਣੀ ਵੋਟ ਦਾ ਇਸਤੇਮਾਲ, ਤੁਸੀਂ ਪਿੰਡ ਪਹੁੰਚੇ ਹੋ, ਅਪੀਲ ਕੀਤੀ ਹੈ ਕਿ ਵੋਟ ਦਾ ਇਸਤੇਮਾਲ ਕਰੋ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ? ਦੇਖੋ ਜੀ, ਅਸੀਂ ਤਾਂ ਚਾਹੁੰਦੇ ਵੀ ਲੋਕਤੰਤਰ ਆਏ, ਅੱਜ ਲੋਕਤੰਤਰ ਦਾ ਪਰਵ ਆਏ, ਸਾਰੇ ਪਾਸੇ ਵੋਟਿੰਗ ਹੋ ਰਹੀ ਆ, ਇਹਨਾਂ ਦੇ ਅਸੀਂ ਦੁੱਖ 'ਚ ਵੀ ਸ਼ਾਮਿਲ ਹਾਂ, ਸਾਨੂੰ ਵੀ ਅਫਸੋਸ ਇਸ ਦਾ ਜੋ ਇਹਨਾਂ ਨੂੰ ਹੈਗਾ। ਬੀਇੰਗ ਅਫੀਸ਼ੀਅਲ ਗਵਰਨਮੈਂਟ ਅਫੀਸ਼ੀਅਲ ਅਸੀਂ ਤਾਂ ਇਹੀ ਰਿਕੁਐਸਟ ਕਰ ਸਕਦੇ ਹਾਂ, ਬਾਕੀ ਇਹ ਇਹਨਾਂ ਦੀ ਇੱਛਾ ਜੀ, ਇਹਨਾਂ ਨੇ ਫੈਸਲਾ ਕੀਤਾ ਵੀ ਸਰ ਸਾਡੇ ਪਿੰਡ 'ਚ ਅਫਸੋਸ ਆ, ਸੋ ਸ਼ਾਇਦ ਅਸੀਂ ਵੋਟਿੰਗ ਨਾ ਕਰੀਏ, ਬਾਕੀ ਮੈਂ ਤਾਂ ਇਹੀ ਕਿਹਾ ਤੁਸੀਂ ਸੋਚ ਲਓ ਕਰ ਲਓ, ਕਹਿੰਦੇ ਅਸੀਂ ਕਿਸੇ ਦਾ ਕਰ ਲੈਂਦੇ ਹਾਂ, ਬਟ ਵੋਟ ਪਾਉਣਾ ਨਾ ਪਾਉਣਾ ਉਹ ਇਹਨਾਂ ਦੀ ਮਰਜ਼ੀ ਆ, ਅਸੀਂ ਤਾਂ ਇਹ ਚਾਹੁੰਦੇ ਸੀ ਕਿ ਮਤਲਬ ਕਿਸੇ ਦਬਾਅ ਸੇ ਰਾਗ ਨਾ ਇਹ ਹੋਏ ਕਿ ਅਸੀਂ ਵੋਟ ਨਹੀਂ ਪਾਉਣੀ, ਬਟ ਅਗਰ ਇਹਨਾਂ ਦਾ ਪਿੰਡ ਦਾ ਸਾਂਝਾ ਫੈਸਲਾ, ਇਹਨਾਂ ਦੀ ਆਪਸੀ ਇਹ ਹਾਂ, ਠੀਕ ਹੈ ਬੇਟਾ, ਵੀ ਆਰ ਵਿਦ ਯੂ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਸਾਰੇ ਤੁਹਾਡੇ ਨਾਲ ਹਾਂ, ਅਸੀਂ ਠੀਕ ਹੈ ਨਾ, ਅਸੀਂ ਸਾਰੇ ਤੁਹਾਡੇ ਨਾਲ ਹਾਂ, ਕੋਈ ਐਸੀ ਗੱਲ ਨਹੀਂ। ਵੋਟ ਪਾਉਣਾ ਨਾ ਪਾਉਣਾ ਇਹ ਪਿੰਡ ਦਾ ਆਪਣਾ ਫੈਸਲਾ, ਅਸੀਂ ਤਾਂ ਰਿਕੁਐਸਟ ਕਰ ਸਕਦੇ ਸੀਗੇ, ਅਪੀਲ ਕਰ ਸਕਦੇ ਸੀਗੇ, ਅਸੀਂ ਆਪਣਾ ਫਰਜ਼ ਨਿਭਾਇਆ ਹੈਗਾ, ਅਸੀਂ ਉਹਨਾਂ ਨੂੰ ਸਮਝਾਇਆ ਵੀ ਹੈਗਾ, ਅੱਗੇ ਇਟ ਇਜ਼ ਅਪ ਟੂ ਦੈਮ। ਕੀ ਵਿਸ਼ਵਾਸ ਦਵਾਇਆ ਕਦੋਂ ਤੱਕ ਇਹਨਾਂ ਨੂੰ ਫੜ ਲੈਣਗੇ? ਦੇਖੋ ਯਾਰ, ਕ੍ਰਾਈਮ 'ਚ ਕਦੇ ਵੀ ਕੋਈ ਟਾਈਮ ਬਾਊਂਡ ਕੰਮ ਨਹੀਂ ਹੁੰਦਾ, ਹੋਏ ਤਾਂ ਘੰਟੇ 'ਚ ਹੋ ਜੇ, ਨਾ ਹੋਏ ਦੋ ਦਿਨ ਲੱਗ ਸਕਦੇ ਆ, ਬਟ ਰੈਸਟ ਅਸ਼ੋਰ ਕੇ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਏਗੀ, ਕੋਈ ਕਮੀ ਨਹੀਂ ਹੋਏਗੀ, ਅਸੀਂ ਪੂਰੇ ਜ਼ੋਰ ਨਾਲ ਐਸ ਐਫ ਸਾਹਿਬ ਮੇਰੇ ਨਾਲ ਖੜੇ ਆ, ਰਾਤ ਦੇ ਅਸੀਂ ਏਸੀ ਦੇ ਅੱਗੇ ਆ, ਨਹੀਂ ਕਿ ਅਸੀਂ ਏਸੀ ਤੋਂ ਪਿੱਛੇ ਹੋ ਗਏ ਹਾਂ, ਵੀ ਆਰ ਔਨ ਟੂ ਇਟ, ਚਾਹੇ ਇਲੈਕਸ਼ਨ ਪ੍ਰੋਸੈਸ ਚੱਲਿਆ, ਸਾਡੀ ਟੀਮਾਂ ਆਪਣਾ ਕੰਮ ਕਰ ਰਹੀਆਂ ਨੇ, ਜਿੰਨੀ ਛੇਤੀ ਸਾਡਾ ਕੇਸ ਟ੍ਰੇਸ ਹੋਏਗਾ ਦੋਸ਼ੀ ਫੜਿਆਂਗੇ, ਤੁਹਾਨੂੰ ਪਤਾ ਹੀ ਪ੍ਰੈਸ ਦੇ ਭਰਾ ਨੂੰ ਬੁਲਾ ਕੇ ਦੱਸਿਆ ਹੁੰਦਾ, ਸੋ ਵਿਲ ਕਾਲ ਯੂ ਐਂਡ ਵੀ ਟੈਲ ਯੂ ਆਲਸੋ। ਥੈਂਕ ਯੂ ਸਰ ਇੱਥੇ ਵੋਟਾਂ ਦਾ, ਅਤੇ ਇੱਧਰੋਂ ਹਮਲਾਵਰਾ, ਇੱਧਰੋਂ ਇਸ ਸਾਈਡ ਤੋਂ ਫਤਿਹਵਾਲ ਰੋਡ ਤੋਂ, ਅਤੇ ਇਹਨਾਂ ਨੇ ਆਣ ਕੇ ਮਤਲਬ ਉਹਦੇ ਪਿੱਛੋਂ ਦੀ ਗੱਡੀ, ਖਲੋਤੀ ਗੱਡੀ ਦੇ ਉਹ ਲਿਆਣ ਕੇ ਉਹਨਾਂ ਨੇ ਉਹਦੇ 8 ਗੋਲੀਆਂ ਮਾਰਤੀਆਂ। ਕਿੰਨੇ ਜਾਣੇ ਜ਼ਖਮੀ ਹੋਏ? ਜ਼ਖਮੀ 4 ਬੰਦੇ ਜ਼ਖਮੀ ਹੋਏ ਜੀ, ਇੱਥੋਂ ਦੇ ਸੀ ਉਹ ਸਾਡੇ ਪਿੰਡ ਦੇ ਸੀ। ਤਾਂ ਹੁਣ ਜਿਹੜਾ ਅੱਜ ਚੋਣਾਂ ਸੀ, ਬਾਈਕਾਟ ਕੀਤਾ, ਕੀ ਕਾਰਨ? ਉਹ ਚੋਣਾਂ ਜੀ ਸਾਡੇ, ਸਾਡਾ ਭਤੀਜਾ ਲੱਗਦਾ ਸੀ, ਤਾਂ ਹੀ ਉਸ ਸੰਬੰਧ 'ਚ ਅਸੀਂ ਆਪਣਾ ਇਹਦਾ ਬਾਈਕਾਟ ਕੀਤਾ, ਪੂਰੇ ਪਿੰਡ ਵੱਲੋਂ, ਸਾਰੇ ਪਿੰਡ ਵੱਲੋਂ ਬਾਈਕਾਟ ਕਰਤਾ, ਅਲਾਊਸਮੈਂਟ ਗੁਰਦੁਆਰਾ ਸਾਹਿਬ ਅਲਾਊਸਮੈਂਟ ਕੀਤੀ ਵੀ ਨਹੀਂ ਆ, ਵੋਟ ਨਹੀਂ ਕੋਈ ਪਾਉਣੀ। ਹਾਂਜੀ, ਕੀ ਕਾਰਨ, ਕੀ ਲੱਗਦਾ ਕਾਰਨ? ਅਸੀਂ ਕਾਰਨ ਦਾ ਸਮਝ ਲੱਗੀ ਸਾਨੂੰ, ਕੀ ਕਾਰਨ ਬਣਿਆ, ਹਨੇਰੇ ਬੰਦੇ ਆਏ ਫਾਇਰ ਕਰਦੇ ਕਰਦੇ, ਉਹ ਮੋੜ ਤੱਕ ਫਾਇਰ ਕਰਦੇ ਕਰਦੇ ਚਲ ਗਿਆ, ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ। ਹਾਂਜੀ, ਨਹੀਂ ਦੂਜੇ ਜਿਹੜੇ ਆਏ ਉਹਦੇ ਨਾਲ ਚੋਣਾਂ, ਮਤਲਬ ਜਿਹੜੇ ਸਟਾਫ ਆਉਂਦਾ ਉਹਦੇ ਨਾਲ 3-4 ਮੁਲਾਜ਼ਮ ਆ ਗਏ। ਪੋਲਿੰਗ ਸਟੇਸ਼ਨ ਤੋਂ ਕਿੰਨੀ ਦੂਰ ਕਤਲ ਹੋਇਆ ਜੀ? ਇੱਥੇ ਕਤਲ ਹੋਇਆ ਜੀ। ਕਿੰਨੀ ਦੂਰ ਹੈ ਇੱਥੋਂ? ਮੇਰੇ ਖਿਆਲ ਹੈ ਵੀ ਕੋਈ ਤਕਰੀਬਨ 3 ਕਿਲੇ ਹਟਵੇ, 3 ਕਿਲੇ ਹਟਵਾ ਬੂਥ ਤੋਂ, ਮਤਲਬ ਅਸੀਂ ਮੰਗ ਕਰਦੇ ਵੀ ਚਲੋ ਜਿਹੜਾ ਇਹ ਹੋ ਗਿਆ, ਅਤੇ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ ਅਤੇ ਸਖ਼ਤ ਸਜ਼ਾ ਮਿਲਣੀ ਚਾਹੀਦੀ। ਠੀਕ।
ਹੁਣ ਤੱਕ ਕਿੰਨੇ ਲੋਕਾਂ ਨੇ ਪਿੰਡ 'ਚ ਵੋਟ ਪਾਈ ਪਤਾ ਜਾ ਗਿਆ? ਤਿੰਨ ਕੁ ਜਾਣਿਆਂ ਨੇ ਸ਼ਾਇਦ ਪਾਈ। ਨਹੀਂ ਕਿਸੇ ਨੇ ਵੋਟ ਪਾਈ ਜੀ। ਤਿੰਨ ਜਾਣੇ ਪਤਾ ਲੱਗਾ ਕਿ ਨਹੀਂ? ਕੋਈ ਨਹੀਂ ਵੋਟ ਪਾਉਣੀ ਆ ਕੋਈ ਦੱਸ। ਤਿੰਨ ਵਜੇ ਲੋਕਾਂ ਨੇ ਵੋਟ ਪਾਈ, ਪਤਾ ਨਹੀਂ ਕਿਹੜਾ ਪਾਗ 'ਚੋਂ ਪਾ ਗਿਆ ਕੋਈ, ਤੇ ਪੂਰਨ ਬਾਈਕਾਟ, ਪੂਰਨ ਬਾਈਕਾਟ, ਕੋਈ ਕਿਸੇ ਬੰਦੇ ਵੋਟ ਨਹੀਂ ਪਾਈ।